ਜੇ ਪਾਗਲ ਪਾਣਿਆ ਕਿ ਨਾ ਮੈਂ ਤਾਂ ਹੀ ਤਰਲੇ ਲੈਣਾ ਮੈਂ ਕੰਜਰ ਤੋਂ ਕੰਜਰ ਪਨੀਰੀ ਬੀਜ ਕੇ ਆ ਹੁਣ ਕੀ ਕਰੂ ਨਾ ਇੱਥੋਂ ਵਗਣੀ ਹੋ ਨਹੀਂ ਇਹ ਸਾਰੇ ਡੁੱਬ ਗਏ ਤੇ ਦੁਬਾਰਾ ਲੱਗੇ। ਆ ਜਿਹੜਾ ਕੇਰਿਆ ਤੇ ਕੇਰੇ ਵਾਲੇ ਪਨੀਰੀ ਕਿੱਥੋਂ ਲਿਆਉਣਗੇ? ਅੱਗੇ ਤਾਂ ਕੇਰ ਕੇ ਵੇਲੇ ਹੋ ਗਏ ਨੇ, ਹੁਣ ਕਿੱਧਰ ਜਾਣਗੇ? ਪਨੀਰੀ ਕਿੱਥੋਂ ਮਿਲਣੀ ਆ? ਇਹਨੇ ਹਜ਼ਾਰਾਂ ਕਿੱਲੇ ਜਿਹੜਾ ਡੁੱਬ ਗਿਆ। ਲੋਕ ਵੇਖ ਲੈ ਪਈਆਂ ਤੇ ਖੜ ਕੇ ਆ ਪਰਲੇ ਬੰਨੇ ਦੂਜੇ ਬੰਨੇ ਵੇਖ ਖੰਬਲ ਲੈ ਬੱਦਲ ਪਾਟਾਂ ਦਾ ਕੁੜੀ ਆ ਵਾ ਮਾਲ ਹੀ ਹੋ ਗਈ ਯਾਰ। ਬਾਕੀ ਪੈਣਾ ਇਸੇ ਤਰ੍ਹਾਂ ਹੀ ਆ।